ਸਤਿ ਸ਼੍ਰੀ ਅਕਾਲ ਜਸ ਪੰਜਾਬੀ ਤੇ ਪੰਜਾਬ ਬੋਲਦਾ ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਕੁਲਵਿੰਦਰ ਸਿੰਘ ਤੇ ਪੰਜਾਬ ਦਾ ਬਜਟ ਜਿਹੜਾ ਹੈ ਉਹ 25 ਫਰਵਰੀ ਨੂੰ ਪੇਸ਼ ਹੋਣ ਜਾ ਰਿਹਾ ਹੈ। ਕੈਪਟਨ ਸਰਕਾਰ ਆਪਣੇ 3 ਸਾਲ ਪੂਰੇ ਕਰ ਚੁੱਕੀ ਹੈ ਤੇ ਇਹਨਾਂ 3 ਸਾਲਾਂ ਦੇ ਵਿੱਚ ਕਈ ਵੱਡੇ ਵਾਅਦੇ ਜਿਹੜੇ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕੀਤੇ ਗਏ ਸੀ, ਇਹਨਾਂ ਦੇ ਵਿੱਚ ਬਹੁਤ ਸਾਰੇ ਵਾਅਦੇ ਸੀ। ਕਿਸਾਨਾਂ ਦੀ ਕਰਜ਼ ਮਾਫੀ ਦਾ ਵਾਅਦਾ ਸੀ, ਘਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਸੀ, ਬਿਜਲੀ ਦੇ ਰੇਟ ਘਟਾਉਣ ਦਾ ਵਾਅਦਾ ਸੀ, ਤੇ ਇਸ ਤਰੀਕੇ ਦੇ ਤਮਾਮ ਵਾਅਦੇ ਜਿਹੜੇ ਸੀ ਕੈਪਟਨ ਸਰਕਾਰ ਨੇ ਕੀਤੇ ਸੀ। ਪਰ ਹੁਣ ਕੈਪਟਨ ਸਰਕਾਰ 3 ਸਾਲ ਪੂਰੇ ਕਰ ਚੁੱਕੀ ਹੈ, ਇੱਕ ਵਾਰੀ ਮੁੜ ਤੋਂ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ ਤੇ ਇਸ ਬਜਟ ਤੋਂ ਪੰਜਾਬ ਦੇ ਲੋਕ ਕੀ ਕੁਝ ਉਮੀਦ ਕਰਦੇ ਨੇ? ਕਿਉਂਕਿ ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਸਰਕਾਰਾਂ ਇਹ ਰੌਲਾ ਪਾ ਰਹੀਆਂ ਨੇ ਕਿ ਸਾਡਾ ਖਜ਼ਾਨਾ ਖਾਲੀ ਹੈ, ਨਵੀਆਂ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਲੋਕਾਂ ਨੂੰ ਬਹੁਤ ਸਾਰੇ ਜੋ ਫਾਇਦੇ ਪਹੁੰਚਾਏ ਜਾ ਰਹੇ ਸੀ ਉਹ ਲਾਭ ਦੀਆਂ ਸਕੀਮਾਂ ਜਿਹੜੀਆਂ ਨੇ ਉਹ ਵੀ ਰੁਕੀਆਂ ਪਈਆਂ ਨੇ। ਇਸ ਵਿਚਾਲੇ ਪੰਜਾਬ ਦੇ ਲੋਕ ਕੀ ਕੁਝ ਉਮੀਦ ਕਰ ਰਹੇ ਨੇ ਕੈਪਟਨ ਸਰਕਾਰ ਤੋਂ ਕਿ ਨਵੇਂ ਬਜਟ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ, ਕਿਹੜੀ ਰਾਹਤ ਦੀ ਉਮੀਦ ਕਰ ਰਹੇ ਨੇ, ਉਸ ਬਾਰੇ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ ਕੀ ਨਾਮ ਹੈ ਜੀ ਤੁਹਾਡਾ? ਪਿਆਰਾ ਸਿੰਘ। ਸਰ ਤੁਸੀਂ ਦੱਸੋ ਜੀ, ਪੰਜਾਬ ਦਾ ਬਜਟ ਪੇਸ਼ ਹੋਣ ਜਾ ਰਿਹਾ ਜੀ, ਕੀ ਉਮੀਦ ਹੈ ਤੁਹਾਨੂੰ ਪੰਜਾਬ ਸਰਕਾਰ ਤੋਂ? ਕੋਈ ਉਮੀਦ ਹੈਗੀ, ਕੋਈ ਰਾਹਤ ਮਿਲੂਗੀ, ਤੁਹਾਨੂੰ ਲੱਗਦਾ ਹੈ ਕਿ ਖਾਲੀ ਖਜ਼ਾਨਾ ਹੈ? ਸਾਨੂੰ ਕਿਸੇ 'ਤੇ ਵੀ ਕੋਈ ਉਮੀਦ ਨਹੀਂ ਜੀ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ, ਚਾਹੇ ਭਾਜਪਾ ਹੋਵੇ, ਚਾਹੇ ਕੋਈ ਵੀ ਹੋਵੇ, ਸਾਨੂੰ ਅਸੀਂ ਜੋ ਪਿੱਛੇ 50 ਸਾਲ ਤੋਂ ਵੇਖ ਚੁੱਕੇ ਹਾਂ, ਕਿਸੇ ਵੀ ਸਰਕਾਰ ਨੇ ਕੋਈ ਪੰਜਾਬ ਬਾਰੇ ਨਹੀਂ ਸੋਚਿਆ। ਅੱਜ ਪੰਜਾਬ ਦੀ ਇਹਨਾਂ ਦੇ ਬਗੈਰ ਸੋਚਣ ਤੋਂ ਅੱਜ ਇਹ ਹਾਲਤ ਹੋ ਗਈ ਆ ਪੰਜਾਬ ਦੀ ਕਿ ਪੰਜਾਬ ਦੇ ਬੱਚੇ ਸਾਰੇ ਬਾਹਰ ਜਾ ਰਹੇ ਆ, ਪੰਜਾਬ ਦਾ ਪੈਸਾ ਸਾਰੇ ਬਾਹਰ ਜਾ ਰਿਹਾ, ਲੋਕ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਆ, ਇਹਦੇ ਵਾਸਤੇ ਕੌਣ ਇੰਤਜ਼ਾਮ ਕਰੂਗਾ? ਇਹ ਜਿੰਨਾ ਚਿਰ ਸਾਰੀਆਂ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ, ਆਪਣੇ ਮੁਲਕ ਵਾਸਤੇ, ਆਪਣੀ ਸਟੇਟ ਵਾਸਤੇ ਨਹੀਂ ਸੋਚਦੀਆਂ, ਉਹਨਾਂ ਚਿਰ ਇਹ ਦੇਸ਼ ਦਾ ਹੀ ਬਚਣਾ ਮੁਸ਼ਕਲ। ਤੁਹਾਨੂੰ ਲੱਗਦਾ ਜੀ ਕੈਪਟਨ ਸਾਹਿਬ ਜਦੋਂ ਆਏ ਸੀ ਤਾਂ ਉਹ ਪਿਛਲੀ ਅਕਾਲੀ ਬੀਜੇਪੀ ਸਰਕਾਰ ਨੂੰ, ਅੱਜ ਵੀ 3 ਸਾਲ ਹੋ ਗਏ, ਉਹ ਪਿਛਲੀ ਅਕਾਲੀ ਬੀਜੇਪੀ ਸਰਕਾਰ ਦੇ ਸਿਰ 'ਤੇ ਗੱਲਾਂ ਪਾਈ ਜਾਂਦੇ ਆ ਕਿ ਬਿਜਲੀ ਮਹਿੰਗੀ ਹੈ ਤਾਂ ਉਹਨਾਂ ਕਰਕੇ ਹੈ, ਪੰਜਾਬ ਦਾ ਖਜ਼ਾਨਾ ਖਾਲੀ ਹੈ ਤਾਂ ਉਹਨਾਂ ਕਰਕੇ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਆਪ ਵੀ ਕੋਈ ਕੰਮ ਕਰਿਆ ਨਾ 3 ਸਾਲਾਂ 'ਚ? ਬਸ ਸਾਰੇ ਆਪੋ ਆਪਣੇ ਕੰਮ ਕਰਦੇ ਹੀ ਹੈ ਜੀ, ਆਪਣੀ ਵੱਲੋਂ ਸਾਰੇ ਆਪੋ ਆਪਣੇ ਕੰਮ ਕਰਦੇ ਹੀ ਆ, ਪਰ ਹੁੰਦਾ ਕੋਈ ਨਹੀਂ। ਪੰਜਾਬ ਦੀ ਤੁਹਾਨੂੰ ਕੀ ਹਾਲਤ, ਅੱਜ ਪੰਜਾਬ ਦੀ ਕੀ ਹਾਲਤ ਤੁਹਾਨੂੰ ਲੱਗਦਾ? ਪੰਜਾਬ ਦੀ ਹਾਲਤ ਬਹੁਤ ਮਾੜੀ ਆ, ਖਾਸ ਕਰਕੇ ਜ਼ਿਮੀਂਦਾਰਾਂ ਦੀ ਹਾਲਤ ਬਹੁਤ ਮਾੜੀ। ਲੱਗਦਾ ਜੀ ਕਰਜ਼ ਮਾਫੀ ਹੋਣੀ ਚਾਹੀਦੀ ਹੈ ਕਿਸਾਨਾਂ ਦੀ, ਸਾਰੀ ਜੋ ਕਰਜ਼ ਕਿਸਾਨਾਂ ਸੱਟ ਰਿਹਾ ਹੋਇਆ? ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਕੀ ਸਰਕਾਰ ਨੇ ਕਰਨਾ ਤੇ ਕੀ ਹੋਣਾ ਵਾ, ਇਹ ਤੇ ਪਰਮਾਤਮਾ ਜਾਣਦਾ। ਅੱਛਾ, ਬਿਜਲੀ ਦਾ ਤੁਸੀਂ ਵਰਤਦੇ ਹੋਵੋਗੇ ਜੀ, ਬਿਜਲੀ ਦਾ ਕੀ ਹਾਲ ਹੈ? ਤੁਸੀਂ ਮੋਹਾਲੀ ਇੱਥੇ ਰਹਿੰਦੇ ਹੋ? ਬਿਜਲੀ ਹਾਲ ਤਾਂ ਠੀਕ ਆ, ਪਰ ਮੇਰਾ ਤਾਂ ਇਹ ਖਿਆਲ ਆ ਵੀ ਜਿਹੜੇ ਬਿਜਲੀ ਦੇ ਬਿੱਲ ਵੀ ਮਾਫ ਹੋਏ ਆ ਨਾ, ਬੰਬੀਆਂ ਦੇ ਬਿੱਲ, ਇਹ ਥੋੜ੍ਹੇ ਥੋੜ੍ਹੇ ਲੱਗਣੇ ਚਾਹੀਦੇ ਆ, ਅਤੇ ਤਾਂ ਕਿ ਬਿਜਲੀ ਮਹਿਕਮਾ ਵੀ ਥੋੜ੍ਹਾ ਸੁਧਰ ਸਕੇ। ਤੁਹਾਡਾ ਕੀ ਨਾਮ ਹੈ ਜੀ? ਮਨੋਹਰ ਸਿੰਘ। ਸਰ ਤੁਸੀਂ ਕੀ ਕਹਿਣਾ ਚਾਹੋਗੇ ਜੀ, 25 ਤਰੀਕ ਨੂੰ ਪੰਜਾਬ ਦਾ ਬਜਟ ਪੇਸ਼ ਹੋਣ ਜਾ ਰਿਹਾ ਜੀ, ਕੋਈ ਉਮੀਦ ਹੈ ਕੈਪਟਨ ਸਰਕਾਰ ਤੋਂ? ਕੀ ਕਹਿਣਾ ਚਾਹੋਗੇ, ਕਿਹੜੀ ਤੁਹਾਨੂੰ ਲੱਗਦਾ ਕਿ ਵੱਡੀ ਰਾਹਤ ਕੈਪਟਨ ਸਰਕਾਰ ਨੂੰ ਦੇਣੀ ਚਾਹੀਦੀ ਹੈ ਲੋਕਾਂ ਨੂੰ? ਰਾਹਤ ਇਹੀ ਕਿ ਮਹਿੰਗਾਈ ਵਗੈਰਾ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਕੀਤਾ ਜਾਏ, ਅਤੇ ਬਾਕੀ ਹਾਲਾਤ ਤਾਂ ਮਾੜੇ ਹੀ ਹੈ ਪੰਜਾਬ ਦੇ। ਅਤੇ ਬਿਜਲੀ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਕਿ ਬਿਜਲੀ ਦੇ ਰੇਟ ਘਟਣੇ ਚਾਹੀਦੇ, ਕਿਉਂਕਿ ਪੰਜਾਬ 'ਚ ਗੁਆਂਢੀ ਸੂਬੇ ਨਾਲ ਸਭ ਤੋਂ ਵੱਧ ਰੇਟ ਹੈ? ਬਿਲਕੁਲ ਘਟਣੇ ਚਾਹੀਦੇ ਜੀ, ਰੇਟ ਬਿੱਲ ਬਿਜਲੀ ਦੇ ਬਿੱਲ ਬਹੁਤ ਜ਼ਿਆਦਾ ਆਉਂਦੇ ਨੇ, ਅਤੇ ਉਹ ਘਟਣੇ ਹੀ ਚਾਹੀਦੇ ਨੇ। ਤੁਹਾਨੂੰ ਕੀ ਲੱਗਦਾ ਕਿ ਕੈਪਟਨ ਸਰਕਾਰ ਨੇ ਕੁਛ ਕੀਤਾ ਜੀ 3 ਸਾਲਾਂ 'ਚ ਬਿਜਲੀ ਦਾ ਰੇਟ ਘਟਾਉਣ ਲਈ ਜਾਂ ਹੋਰ ਚੀਜ਼ਾਂ ਲਈ? ਨਹੀਂ ਜੀ, ਕੁਛ ਨਹੀਂ ਕੀਤਾ, ਕੁਛ ਖਾਸ ਨਹੀਂ ਕੀਤਾ। ਕਿਸਾਨ ਰੁਜ਼ਗਾਰ ਦੀ ਹਾਲਤ ਕੋਈ ਸੁਧਰੀ ਹੈ ਤੁਹਾਨੂੰ ਲੱਗਦਾ? ਬਿਲਕੁਲ ਮਾੜੀ ਹੈ, ਰੁਜ਼ਗਾਰ ਦੀ ਤਾਂ ਬਿਲਕੁਲ ਮਾੜੀ ਹਾਲਤ, ਕਿਸੇ ਨੂੰ ਕੋਈ ਰੁਜ਼ਗਾਰ ਦਾ ਭੱਟੇ ਫਿਰਦੇ ਹੋ। ਤੁਸੀਂ ਕੀ ਉਮੀਦ ਕਰਦੇ ਹੋ ਕਿ ਕੈਪਟਨ ਸਰਕਾਰ ਨੂੰ ਜੀ ਸਭ ਤੋਂ ਪਹਿਲਾਂ ਜੇ ਕੋਈ ਬਜਟ ਦੇ ਵਿੱਚ ਕੋਈ ਚੰਗੀ ਚੀਜ਼ ਕਰਨੀ ਹੈ ਤਾਂ ਉਹ ਕਿਹੜੀ ਚੀਜ਼ 'ਤੇ ਸਭ ਤੋਂ ਵੱਧ ਧਿਆਨ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ? ਸਭ ਤੋਂ ਵੱਧ ਤਾਂ ਪਹਿਲਾਂ ਕਿਸਾਨਾਂ ਦਾ ਹੱਲ ਕੱਢਣ, ਇਹ ਉਹਨਾਂ ਵਾਸਤੇ ਕੁਛ ਕਰਨ, ਉਸ ਤੋਂ ਬਾਅਦ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਨੌਕਰੀਆਂ ਦਾ ਸਿਸਟਮ ਓਕੇ ਕਰਨ, ਇਹ ਬਸ ਉਮੀਦ ਕਰਦੇ। ਪੰਜਾਬ ਦੀ ਕੀ ਹਾਲਤ ਹੈ ਤੁਹਾਡੇ ਹਿਸਾਬ ਨਾਲ ਇਸ ਵੇਲੇ, ਪੰਜਾਬ ਕਿੰਨਾ ਹਾਲਾਤਾਂ 'ਚ ਲੰਘ ਰਿਹਾ? ਮਾੜੀ ਹਾਲਤ ਹੈ ਜੀ, ਸਾਰੇ ਪਾਸੋਂ ਹੀ ਮਾੜੀ ਹਾਲਤ ਹੈ, ਜਿਸ ਮਰਜ਼ੀ ਪਾਸੋਂ ਲੈ ਲਓ, ਜੇ ਮਾੜੇ ਮਰਜ਼ੀ ਪਾਸੋਂ ਲੈ ਲਓ, ਮਾੜੀ ਹਾਲਤ। ਮੇਰਾ ਨਾਮ ਮਨਦੀਪ ਸਿੰਘ ਹੈ। ਮਨਦੀਪ, ਕੀ ਲੱਗਦਾ ਪੰਜਾਬ ਸਰਕਾਰ ਨੇ 3 ਸਾਲਾਂ 'ਚ ਕਿੰਨੇ ਕੁ ਵਾਅਦੇ ਪੂਰੇ ਕਰੇ ਆ, ਬਜਟ ਪੇਸ਼ ਕਰਨ ਜਾ ਰਹੀ ਹੈ, ਕੀ ਉਮੀਦ ਹੈ? ਦੇਖੋ ਜੀ, ਸਰਕਾਰ ਜ਼ੋਰ ਤਾਂ ਪੂਰਾ ਲਾ ਰਹੀ ਹੈ, ਪਰ ਹਿੱਲਾ ਵਸੀਲਾ ਉਹ ਤੋਂ ਹਾਲੇ ਤੱਕ ਕੁਛ ਹੋਇਆ ਨਹੀਂ, ਅਤੇ ਹੁਣ ਜਿਹੜਾ ਬਜਟ ਆ ਰਿਹਾ ਉਹ ਤੋਂ ਇੰਨੀ ਕੁਛ ਖਾਸ ਉਮੀਦ ਤਾਂ ਨਹੀਂ ਕਰ ਸਕਦੇ, ਪਰ ਫਿਰ ਵੀ ਇੱਕ ਵਾਰ ਕਹਿ ਦਿੰਦੇ ਹਾਂ ਵੀ ਸਾਡੇ ਯੂਥ ਕੰਨੀ ਧਿਆਨ ਦਿਓ, ਬੇਰੁਜ਼ਗਾਰੀ ਬਹੁਤ ਹੈ। ਠੀਕ ਹੈ, ਦੇਖੋ ਅਗਰ ਜੋਬ ਮਿਲੇਗੀ ਯੂਥ ਨੂੰ ਤਾਂ ਨਸ਼ਿਆਂ ਤੋਂ ਵੀ ਹਟ ਜਾਣਗੇ, ਠੀਕ ਹੈ, ਘਰ ਦੀ ਰੋਟੀ ਹੋ ਜੂਗੀ, ਕਮਾਉਣ ਦਾ ਸਾਧਨ ਹੋ ਜੂਗਾ, ਘਰ ਦੇ ਖੁਸ਼, ਬੱਚੇ ਖੁਸ਼, ਸਾਰੇ ਖੁਸ਼। ਅੱਛਾ, 3 ਸਾਲਾਂ 'ਚ ਕੈਪਟਨ ਸਾਹਿਬ ਕਹਿੰਦੇ ਆ ਕਿ ਅਸੀਂ ਰੁਜ਼ਗਾਰ ਮੇਲੇ ਲਾਏ ਆ, ਉਹ ਕਹਿੰਦੇ ਅਸੀਂ 1.5-2 ਲੱਖ ਤੋਂ ਉੱਪਰ ਰੁਜ਼ਗਾਰ ਦੇ ਦਿੱਤਾ ਹੈ, ਬੇਸ਼ੱਕ ਪ੍ਰਾਈਵੇਟ ਹੋਵੇ, ਕਹਿੰਦੇ ਅਸੀਂ ਰੁਜ਼ਗਾਰ ਦੇ ਰਹੇ ਹਾਂ, ਜਿੰਨਾ ਖੋਰਿਆ ਅਸੀਂ ਦੇ ਰਹੇ ਹਾਂ, ਪਰ ਤੁਹਾਨੂੰ ਲੱਗਦਾ ਕਿ ਕੋਈ ਫਰਕ ਆਇਆ ਜਾਂ ਬੇਰੁਜ਼ਗਾਰੀ ਤੁਹਾਨੂੰ ਲੱਗਦਾ ਕਿ ਵੱਧ ਰਹੀ ਹੈ ਪਹਿਲਾਂ ਨਾਲੋਂ? ਮੰਨਿਆ ਉਹਨਾਂ ਨੇ ਰੁਜ਼ਗਾਰ ਮੇਲੇ ਜ਼ਰੂਰ ਲਾਏ ਨੇ, ਲੇਕਿਨ ਉੱਥੇ ਸਾਰੀਆਂ ਜਿਹੜੀਆਂ
ਹੁਣ ਇੱਕ ਮਾਸਟਰ ਡਿਗਰੀ ਕੀਤੀ ਆ ਬੱਚੇ ਨੇ, ਠੀਕ ਹੈ, ਉਹ ਰੁਜ਼ਗਾਰ ਮੇਲੇ 'ਚ ਜਾ ਰਿਹਾ ਅਤੇ ਉਹਨੂੰ ਤਨਖਾਹ ਮਿਲ ਰਹੀ ਆ 5,000, ਲੱਖਾਂ ਰੁਪਇਆ ਲਾ ਕੇ ਅਗਲੇ ਨੇ ਜਰਨਲ ਕੈਟਾਗਰੀ 'ਚ ਮਾਸਟਰ ਡਿਗਰੀ ਕਰਕੇ 5,000 ਦੀ ਤਨਖਾਹ 'ਤੇ ਲੱਗ ਜਾਏਗਾ ਜੀ, ਅਤੇ ਅੱਗੇ ਵਧਣ ਦੀ ਉਮੀਦ ਨਹੀਂ। ਪ੍ਰਾਈਵੇਟ ਨੌਕਰ ਕੰਪਨੀ ਆ, ਇੱਕ ਕਮਰੇ 'ਚ ਕੰਪਨੀ ਖੁੱਲ੍ਹੀ ਹੋਈ ਆ ਉਹ, ਸੋ ਮਤਲਬ ਇੱਕ ਵਧੀਆ ਕੰਪਨੀ ਹੋਵੇ, ਠੀਕ ਆ, ਜਿੱਥੇ ਉਹਨਾਂ ਦਾ ਸਟੈਂਡ ਵੀ ਹੋਵੇ, ਕੋਈ ਅੱਗੇ ਆਪਣੇ ਆਪ ਨੂੰ ਆਪਣਾ ਯੂਥ ਨੂੰ ਫਿਊਚਰ ਵੀ ਦਿਖੇ। ਉਹ ਜੀ ਕੰਪਨੀਆਂ ਹੁਣ ਨੋ ਡਾਊਟ ਪ੍ਰਾਈਵੇਟ 'ਚ ਜਾਣ ਦਾ ਵੀ ਕੋਈ ਉਹ ਨਹੀਂ। ਅੱਛਾ, ਇੱਕ ਪੰਜਾਬ ਦੇ ਵਿੱਚ ਇਹ ਲਗਾਤਾਰ ਰੌਲਾ ਪੈ ਰਿਹਾ ਹੈ ਕਿ ਪੰਜਾਬ ਦਾ ਖਜ਼ਾਨਾ ਖਾਲੀ ਆ ਜੀ, ਖਜ਼ਾਨਾ ਖਾਲੀ ਆ, ਸਰਕਾਰ ਦੇ ਮੰਤਰੀ ਵੀ ਇਹ ਗੱਲ ਕਹੀ ਜਾ ਰਹੇ ਆ, ਅਤੇ ਕਈ ਮੰਤਰੀ ਤਾਂ ਪਿਛਲੀ ਅਕਾਲੀ ਬੀਜੇਪੀ ਸਰਕਾਰ 'ਤੇ ਇਲਜ਼ਾਮ ਲਾਏ ਜਾ ਰਿਹਾ। ਤੁਹਾਨੂੰ ਲੱਗਦਾ ਕਿ ਕੈਪਟਨ ਸਾਹਿਬ ਨੇ ਖਜ਼ਾਨੇ ਨੂੰ ਭਰਨ ਲਈ ਵੀ ਕੁਛ ਕਰਿਆ ਜਾਂ ਸਿਰਫ ਇਲਜ਼ਾਮ ਹੀ ਲਾਏ ਜਾ ਰਹੇ? ਦੇਖੋ ਜੀ, ਇਹ ਤਾਂ ਦੋਹੇ ਸਰਕਾਰਾਂ ਦੀ ਗੱਲ ਹੈ, ਹੁਣ ਕਿਹੜਾ ਖਾਲੀ ਕਰ ਗਿਆ, ਕਿਹਦੇ ਲਈ ਭਰਿਆ, ਇਹ ਉਹੀ ਜਾਣਨ। ਇੱਕ ਕਹਿੰਦਾ ਖਾਲੀ ਆ, ਇੱਕ ਕਹਿੰਦਾ ਮੈਂ ਹਲੇ ਵੀ ਕੰਮ ਕਰ ਦੂੰ, ਉਹ ਕਿੱਥੋਂ ਕਰੂੰਗਾ, ਇਹ ਉਹਨੂੰ ਪਤਾ। ਜਿਹੜਾ ਖਾਲੀ ਹੈ ਉਹ ਵੀ ਉਹਨੂੰ ਪਤਾ ਕਿੱਥੇ ਖਾਲੀ ਹੈ, ਠੀਕ ਹੈ। ਸਾਨੂੰ ਤਾਂ ਜਿੰਨਾ ਕੁ ਅਸੀਂ ਖਬਰਾਂ 'ਚ ਸੁਣਿਆ ਵੀ ਆਹ ਇਹ, ਹਾਂ ਜ਼ੋਰ ਤਾਂ ਲਾ ਰਿਹਾ, ਪਰ ਜਿਵੇਂ ਓਪੋਜੀਸ਼ਨ BJP ਹੈ ਹੁਣ ਸੈਂਟਰ 'ਚ, ਉਹਦੇ ਵੱਲੋਂ ਥੋੜ੍ਹੀ ਮਦਦ ਮਿਲ ਜੇ ਕਾਂਗਰਸ ਨੂੰ, ਤਾਂ ਥੋੜ੍ਹਾ ਬਹੁਤਾ ਹੀਲਾ ਵਸੀਲਾ ਤਾਂ ਇਹ ਵੀ ਕਰੇ ਦਊ। ਠੀਕ ਹੈ ਜੀ, ਬਿਲਕੁਲ ਹੀਲਾ ਵਸੀਲਾ ਹੋਣਾ ਚਾਹੀਦਾ। ਹੋਰ ਨੌਜਵਾਨ ਸਾਡੇ ਨਾਲ ਮੌਜੂਦ ਨੇ, ਭਾਅ ਜੀ ਕੀ ਨਾਂ ਤੁਹਾਡਾ? ਮੇਰਾ ਨਾਮ ਗੁਰਦੀਪ ਸਿੰਘ ਜੀ। ਗੁਰਦੀਪ, ਕੀ ਕਹੋਗੇ ਕੈਪਟਨ ਸਾਹਿਬ ਨੇ ਕੁਛ ਕਰਿਆ, 3 ਸਾਲਾਂ 'ਚ ਬਜਟ ਪੇਸ਼ ਕਰਨ ਜਾ ਰਿਹਾ 25 ਤਰੀਕ ਨੂੰ, ਉਹ ਕੀ ਉਮੀਦ ਹੈ ਬਜਟ ਤੋਂ? ਦੇਖੋ ਜੀ, ਕੈਪਟਨ ਸਾਹਿਬ ਨੇ ਹਜੇ ਤੱਕ ਤਾਂ ਮੈਨੂੰ ਲੱਗਦਾ ਨਹੀਂ ਕੁਛ ਕਰਿਆ ਹੋਇਆ, ਕਿਉਂਕਿ ਜੋਬ ਜਿਹੜੀ ਮਿਲਣੀ ਸੀ ਉਹ ਘੱਟ ਨੂੰ ਹੀ ਮਿਲੀ ਹੈ ਜੀ, ਅਤੇ ਜਿਹੜਾ ਵੀ ਆਪਣਾ ਯੂਥ ਆ, ਜੇ ਉਹਨਾਂ ਨੂੰ ਜੋਬ ਮਿਲੇਗੀ ਤਾਂ ਹੀ ਉਹ ਮਤਲਬ ਕੰਮ ਕਰਨਗੇ, ਨਾਲੇ ਪੰਜਾਬ 'ਚ ਤੁਹਾਨੂੰ ਪਤਾ ਹੀ ਆ ਨਸ਼ੇ 'ਚ ਕਿੰਨੇ ਪਏ ਹੋਏ ਆ, ਜੇ ਜੋਬ ਹੋਏਗੀ, ਜੇ ਰੁਜ਼ਗਾਰ ਹੋਊਗਾ ਤਾਂ ਹੀ ਫਿਰ ਉਹ ਮਤਲਬ ਨਸ਼ੇ 'ਚੋਂ ਵੀ ਹਟਣਗੇ। ਅੱਛਾ, ਕੈਪਟਨ ਸਾਹਿਬ ਕਹਿੰਦੇ ਵੀ ਅਸੀਂ ਰੁਜ਼ਗਾਰ ਮੇਲੇ ਲਾਏ ਆ, ਉਹ ਬੜੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ  1.5 ਤੋਂ 2 ਲੱਖ ਨੌਕਰੀਆਂ ਦਿੱਤੀਆਂ, ਤੁਹਾਨੂੰ ਲੱਗਦਾ ਕਿ ਉਹ ਚੰਗੀ ਨੌਕਰੀ ਹੈ, ਕਿਉਂਕਿ ਪ੍ਰਾਈਵੇਟ ਕੰਪਨੀਆਂ ਉੱਥੇ ਆਉਂਦੀਆਂ ਨੇ ਰੁਜ਼ਗਾਰ ਮੇਲਿਆਂ ਦੇ ਵਿੱਚ, ਤੁਹਾਨੂੰ ਲੱਗਦਾ ਕਿ ਉਹ ਇੱਕ ਚੰਗਾ ਰੁਜ਼ਗਾਰ ਹੈ ਨੌਜਵਾਨ, ਉਹਦੇ ਨਾਲ ਸੈਟਿਸਫਾਈਡ ਹੈ? ਦੇਖੋ ਜੀ, ਕੁਛ ਪਰਸੈਂਟ ਸੈਟਿਸਫਾਈਡ ਆ, ਕੁਛ ਨਹੀਂ ਆ। ਮੈਂ ਤਾਂ ਇਹ ਕਹੂੰਗਾ ਜਿਹੜੀ ਪਰਸੈਂਟੇਜ ਵੱਧ ਆ ਉਹ ਅਨਸੈਟਿਸਫਾਈਡ ਆ, ਅਤੇ ਕੁਛ ਹੀ ਆ ਕਿ ਜਿਹੜੇ ਸੈਟਿਸਫਾਈਡ ਆ, ਅਤੇ ਬਾਕੀ ਤਾਂ ਹੁਣ ਜਦੋਂ ਪੇਸ ਹੋਊਗਾ ਉਹ ਤੋਂ ਬਾਅਦ ਹੀ ਪਤਾ ਲੱਗੂਗਾ। ਨਾਲੇ ਇੱਕ ਤਾਂ ਇਹ ਪੰਜਾਬ ਦੀ ਗੱਲ ਆ, ਮੈਂ ਤੁਹਾਨੂੰ ਰਾਜਸਥਾਨ ਦੀ ਵੀ ਗੱਲ ਦੱਸਾਂ, ਕਿਉਂਕਿ ਮੈਂ ਉੱਥੇ ਵੀ ਰਿਹਾ ਬਹੁਤ। ਉੱਥੇ ਜਿਹੜੇ ਤੁਸੀਂ ਆਹ ਲਾ ਲਓ ਕਾਂਗਰਸ ਪਾਰਟੀ ਦੇ ਜਿਹੜੇ ਮੇਨ ਆ ਰਾਹੁਲ ਗਾਂਧੀ, ਉਹਨਾਂ ਦੀ ਸਰਕਾਰ ਆਈ ਸੀ ਤੁਹਾਨੂੰ ਪਤਾ ਹੀ ਹੋਣਾ ਰਾਜਸਥਾਨ 'ਚ, ਉਹ ਪਹਿਲਾਂ ਜਦੋਂ ਸਰਕਾਰ ਨਹੀਂ ਆਈ ਸੀ ਉਹ ਤੋਂ ਪਹਿਲਾਂ ਕਹਿੰਦੇ ਸੀ ਕਿ ਬਈ ਆਪਾਂ ਕਰਜ਼ਾ ਮਾਫ਼ ਕਰ ਦਾਂਗੇ, ਸਾਰੀ ਮਤਲਬ ਵੱਡੇ ਵੱਡੇ ਵਾਅਦੇ ਕੀਤੇ, ਪਰ ਜਦੋਂ ਸਰਕਾਰ ਆ ਗਈ ਉਹ ਤੋਂ ਬਾਅਦ ਫਿਰ ਕਹਿੰਦੇ ਕਿ ਇਹ ਇੰਨਾ ਸੌਖਾ ਕੰਮ ਨਹੀਂ ਆ ਕਰਜ਼ਾ ਮਾਫ਼ ਕਰਨਾ, ਅਤੇ ਕਾਂਗਰਸ ਸਰਕਾਰ 'ਤੇ ਆਪਾਂ ਟਰੱਸਟ ਨਹੀਂ ਕਰ ਸਕਦੇ, ਮੇਨ ਗੱਲ ਇਹ ਦੇ ਵਿੱਚ ਵੀ ਵਾਅਦਾ ਕਰਿਆ ਸੀ ਬਾਅਦ 'ਚ ਸ਼ਰਤ ਲਾਤੀ। ਆਹੋ ਇਹੀ ਤਾਂ, ਉੱਥੇ ਵੀ ਸੇਮ ਚੀਜ਼ ਹੋਈ ਸੀ, ਇੱਥੇ ਵੀ ਸੇਮ ਹੋਈ ਆ, ਅਤੇ ਟਰੱਸਟ ਸਰਕਾਰ ਨਹੀਂ ਆ। ਮੇਰੇ ਹਿਸਾਬ ਨਾਲ ਗੌਰਮੈਂਟ ਜਿਹੜੀ ਭਾਜਪਾ ਦੀ ਹੈ ਉਹ ਵਧੀਆ। ਅੱਛਾ, ਇੱਕ ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਨੌਜਵਾਨ ਹੋ, ਤੁਸੀਂ ਸਰਕਾਰ ਤੋਂ ਕੀ ਤੁਹਾਡੀ ਮੰਗ ਰਹੇਗੀ ਕਿ ਬਜਟ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਸਰਕਾਰ ਨੂੰ ਪਹਿਲ ਦੇਣੀ ਚਾਹੀਦੀ ਹੈ ਨੌਜਵਾਨਾਂ ਲਈ ਖਾਸ ਤੌਰ 'ਤੇ? ਦੇਖੋ ਜੀ, ਮੈਂ ਤਾਂ ਮੇਰੇ ਮਨ 'ਚ ਤਾਂ ਇੱਕੋ ਹੀ ਖਿਆਲ ਹੈ ਕਿ ਜੇ ਜੋਬ ਮਿਲ ਜਾਵੇ, ਜੋਬ ਜਾਂ ਮਿਲੇ ਤਾਂ ਹੀ ਠੀਕ ਰਹੂਗਾ, ਕਿਉਂਕਿ ਜੇ ਜੋਬ ਮਿਲ ਗਿਆ ਤਾਂ ਫਿਰ ਬੰਦਾ ਕੰਮ 'ਚ ਲੱਗ ਜਾਂਦਾ, ਅਤੇ ਬਸ ਮੈਂ ਤਾਂ ਇਹੀ ਕਹੂੰਗਾ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇੱਕ ਵੱਡੀ ਗੱਲ ਇਹ ਹੈ ਜੀ ਕਿ ਰੁਜ਼ਗਾਰ ਮਿਲਣਾ ਚਾਹੀਦਾ ਹੈ ਨੌਜਵਾਨਾਂ ਦੀ, ਵੱਡੀ ਮੰਗ ਇਹ ਹੈ ਕਿ ਕੈਪਟਨ ਸਾਹਿਬ ਜਿਹੜਾ ਨਵਾਂ ਬਜਟ ਪੇਸ਼ ਕਰਨ ਜਾ ਰਹੇ ਨੇ, ਵੱਡੀ ਗੱਲ ਇਹ ਵੀ ਹੈ ਕਿਉਂਕਿ ਬਹੁਤ ਸਾਰੇ ਸਰਕਾਰੀ ਮਹਿਕਮੇ ਜਿਹੜੇ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਅਹੁਦੇ ਹਾਲੇ ਵੀ ਖਾਲੀ ਪਏ ਹੋਏ ਨੇ, ਉਹਨਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਉਹ ਕਹਿ ਰਹੇ ਨੇ ਕਿ ਰੁਜ਼ਗਾਰ ਮਿਲੇ ਇੱਕ ਚੰਗੀ ਚੀਜ਼ ਨੇ, ਕਿ ਘੱਟੋ ਘੱਟ ਰੁਜ਼ਗਾਰ ਮਿਲਣ ਦੀ ਸ਼ੁਰੂਆਤ ਹੋਈ ਹੈ, ਪਰ ਇਹਨਾਂ ਰੁਜ਼ਗਾਰ ਮਿਲਿਆਂ ਦੇ ਵਿੱਚ ਜਿਹੜੀ ਨੌਕਰੀ ਮਿਲ ਰਹੀ ਹੈ ਉਹ ਨੌਕਰੀ ਕੋਈ ਵਧੇਰੇ ਚੰਗੀ ਨਹੀਂ ਹੈ, ਬੜੀਆਂ ਘੱਟ ਤਨਖਾਹਾਂ ਦੇ ਉੱਤੇ ਨੌਜਵਾਨਾਂ ਨੂੰ ਜਿਹੜਾ ਹੈ ਇਹਨਾਂ ਮੇਲਿਆਂ ਦੇ ਵਿੱਚ ਰੁਜ਼ਗਾਰ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ, ਬ੍ਰੇਕ ਤੋਂ ਬਾਅਦ ਪੰਜਾਬ ਬੋਲਦਾ ਜਾਰੀ ਰਹੇਗਾ। ਸਤਿ ਸ਼੍ਰੀ ਅਕਾਲ ਜੀ, ਜਸ ਪੰਜਾਬੀ ਅਤੇ ਪੰਜਾਬ ਬੋਲਦਾ ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਕੁਲਵਿੰਦਰ ਸਿੰਘ। ਪੰਜਾਬ ਬੋਲਦਾ ਦੇ ਵਿੱਚ ਗੱਲ ਅੱਜ ਕਰਾਂਗੇ ਪੰਜਾਬ ਦੀ ਕੈਪਟਨ ਸਰਕਾਰ ਦੀ, ਕਿਉਂਕਿ 25 ਤਰੀਕ ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ। 3 ਸਾਲਾਂ ਦੇ ਵਿੱਚ ਕੈਪਟਨ ਸਰਕਾਰ ਨੇ ਆਪਣੇ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ, ਅਤੇ ਇਸ ਨਵੇਂ ਬਜਟ ਤੋਂ ਪੰਜਾਬ ਦੇ ਲੋਕ ਸਰਕਾਰ ਤੋਂ ਕੀ ਕੁਝ ਉਮੀਦ ਕਰਦੇ ਨੇ, ਉਸੇ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਕੁਝ ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਅ ਜੀ ਕੀ ਨਾਂ ਤੁਹਾਡਾ? ਵਿਸ਼ਾਲਦੀਪ ਸਿੰਘ ਵੀਰ। ਵਿਸ਼ਾਲ, ਦੱਸੋ ਪੰਜਾਬ ਦਾ ਬਜਟ ਪੇਸ਼ ਹੋਣ ਜਾ ਰਿਹਾ, 3 ਸਾਲਾਂ ਦੇ ਵਿੱਚ ਕੈਪਟਨ ਸਰਕਾਰ ਨੇ ਕਿੰਨਾ ਕੁ ਕੰਮ ਕਰਿਆ ਹੈ, ਅਤੇ ਜਿਹੜਾ ਨਵਾਂ ਬਜਟ ਹੈ ਉਹ ਤੋਂ ਕੀ ਉਮੀਦ ਕਰਦੇ ਹੋ? ਵੀਰ, ਕੋਈ ਵੀ ਕੰਮ ਨਹੀਂ ਕਰਿਆ ਜਿਹੜੀ ਸਿੱਧੀ ਗੱਲ ਹੈ, ਨਾ ਰੋਡ ਬਣੇ ਨਾ ਕੁਛ ਬਣਿਆ ਵੀਰ। ਨਾਲੇ ਆਹ ਸਰਕਾਰ ਆਪਣਾ ਸਰਕਾਰ ਦੇ ਦਮ ਪਲ ਸਰਪੰਚ ਧੱਕਾ ਕਰ ਰਹੇ ਆ, ਨਾਲੇ ਨਾ ਹੀ ਬੱਸ ਸਾੜੀ ਦਾ, ਬਾਕੀ ਆ ਬਾਈ ਨੂੰ ਪੁੱਛ ਲਓ। ਭਾਈ ਤੁਸੀਂ ਦੱਸੋ ਤੁਹਾਡਾ ਕੀ ਨਾਮ ਹੈ? ਮੇਰਾ ਜਸਪ੍ਰੀਤ। ਜਸਪ੍ਰੀਤ, ਤੁਸੀਂ ਦੱਸੋ ਕਿ ਨਵਾਂ ਬਜਟ ਆ ਰਿਹਾ ਹੈ, ਸਰਕਾਰ ਤੋਂ ਕੀ ਉਮੀਦ ਹੈ, 3 ਸਾਲਾਂ 'ਚ ਕੈਪਟਨ ਸਾਹਿਬ ਨੇ ਕਿੰਨਾ ਕੰਮ ਕੀਤਾ? ਵੈਸੇ ਬਜਟ ਤੋਂ ਤਾਂ ਕਾਫੀ
ਸਾਨੂੰ ਕੁਛ ਸੋਚਣਾ ਵੀ ਚੰਗੇ ਵਾਸਤੇ ਜੇ ਕਰਨਗੇ ਤਾਂ ਠੀਕ ਹੈ। ਬਟ ਕੀ ਉਮੀਦ ਹੈ ਨੌਜਵਾਨ ਹੋਣ ਦੇ ਨਾਤੇ, ਕੀ ਉਮੀਦ ਕਰਦੇ ਹੋ? ਕਿ ਸਾਨੂੰ ਇਹ ਕਿ ਦੇਖੋ ਰੁਜ਼ਗਾਰ ਮਿਲਣਾ ਚਾਹੀਦਾ ਜੀ, ਆਪਣੇ ਬੱਚੇ ਕਾਫੀ, ਮੈਂ ਕਹਿੰਦਾ ਹਰੇਕ ਸਾਲ ਘੱਟੋ ਘੱਟ 1.5 ਲੱਖ ਦੇ ਕਰੀਬ ਆਪਣਾ ਬੱਚਾ ਜਿਹੜਾ ਬਾਹਰ ਜਾ ਰਿਹਾ ਪੰਜਾਬ ਦਾ। ਜੇ ਇੱਥੇ ਆਪਣੇ ਇੰਪਲਾਇਮੈਂਟ ਹੁੰਦੀ ਤਾਂ ਉਹ ਬੱਚਾ ਬਾਹਰ ਕਿਉਂ ਜਾਂਦਾ? ਤੁਸੀਂ ਆਹ 3B2 ਸਾਰੇ ਕਿਤੇ ਦੇਖ ਲਓ ਜੀ, ਤੁਹਾਨੂੰ ਸਾਰੇ ਕਿਤੇ ਬੋਰਡ ਲੱਗੇ ਦਿਖਣਗੇ ਆਈਲੈਟਸ PT ਟੋਫਲ। ਜੇ ਰੁਜ਼ਗਾਰ ਇੱਥੇ ਹੁੰਦਾ ਤਾਂ ਆਪਣਾ ਬੱਚਾ ਬਾਹਰ ਕਿਉਂ ਜਾਂਦਾ? ਅੱਛਾ, ਕੈਪਟਨ ਸਾਹਿਬ ਨੇ ਕਿਹਾ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਵੱਡਾ ਵਾਅਦਾ ਸੀ ਉਹਨਾਂ ਦਾ 2017 ਜਦੋਂ ਜਿੱਤੇ ਸੀ ਉਹ। ਹੁਣ ਉਹ ਕਹਿੰਦੇ ਅਸੀਂ ਰੁਜ਼ਗਾਰ ਮੇਲੇ ਵੀ ਲਾ ਰਹੇ ਹਾਂ, ਉਹਨਾਂ 'ਚ 1 ਲੱਖ ਨੌਕਰੀਆਂ, ਕਹਿੰਦੇ 2 ਲੱਖ ਤੋਂ ਵੱਧ ਨੌਕਰੀਆਂ ਅਸੀਂ ਦੇਤੀਆਂ ਹੈ। ਤੁਹਾਨੂੰ ਲੱਗਦਾ ਕਿ ਕਾਮਯਾਬ ਹੋਇਆ ਜਾਂ ਸਿਰਫ ਡਰਾਮੇਬਾਜ਼ੀ ਆ? ਸਰ ਕੁਛ ਕਹਿ ਸਕਦੇ ਕਿ ਕੁਛ ਹੋਇਆ ਵੀ ਹੈ, ਮੀਨਸ ਆਪਾਂ ਕਹਿ ਸਕਦੇ ਕਿ 45% ਵੀ ਕਹਿੰਦੇ ਕਿ ਹਾਂ ਹੋਇਆ ਹੈ। ਕੁਛ ਇਹ ਕਹਿ ਸਕਦੇ ਹਾਂ ਕਿ ਐਜ਼ ਅ ਫਾਰਮੈਲਿਟੀ ਵੀ ਹੋਈ ਆ। ਹੁਣ ਤੁਸੀਂ ਦੇਖੋ ਜਿਹੜੇ ਪਲੇਸਮੈਂਟਸ ਨੇ, ਠੀਕ ਆ, ਉਹ ਹਰੇਕ ਕਾਲਜ 'ਚ ਕਰਵਾਉਂਦੇ ਆ, ਉਹ ਤਾਂ ਹਰੇਕ ਕਾਲਜ 'ਚ ਕਰਵਾਉਂਦੇ ਆ ਪਲੇਸਮੈਂਟ, ਹਰੇਕ ਸਾਲ ਹੁੰਦਾ, ਹਰੇਕ ਸਾਲ ਬੱਚਾ ਉਹਨਾਂ ਦਾ ਨਿਕਲਦਾ, ਠੀਕ ਹੈ। ਇਹ ਤਾਂ ਐਜ਼ ਆ ਤੁਸੀਂ ਇਹ ਕਹਿ ਸਕਦੇ ਹੋ ਵੀ ਟਾਈ ਅਪ ਕਰਕੇ ਕੁਛ ਕੰਪਨੀਜ਼ ਨਾਲ ਕਿ ਹਾਂਜੀ ਤੁਸੀਂ ਟਾਈ ਅਪ ਕਰੋ ਸਾਡੇ ਨਾਲ ਕਿ ਅਸੀਂ ਇੱਕ ਰੁਜ਼ਗਾਰ ਮੇਲਾ ਦਿਖਾਵਾਂਗੇ ਅਤੇ ਅਸੀਂ ਇਹ ਫਾਰਮੈਲਿਟੀ ਐਜ਼ ਅ ਫਾਰਮੈਲਿਟੀ ਤੁਸੀਂ ਕਹਿ ਸਕਦੇ ਹੋ ਕਿ 50% ਫਾਰਮੈਲਿਟੀ ਅਤੇ 50% ਨੂੰ ਮਿਲੀ ਵੀ ਹੈ। ਮੈਂ ਖੁਦ ਰੁਜ਼ਗਾਰ ਮੇਲੇ ਅਟੈਂਡ ਕੀਤੇ ਨੇ 3। ਚਲੋ ਇਹ ਕਹਿ ਸਕਦੇ ਕਿ ਮੀਨਸ ਫਾਈਨਲ 'ਤੇ ਜਾ ਕੇ, ਫਾਈਨਲ ਡਿਸੀਜਨ 'ਤੇ ਜਾ ਕੇ ਕਿ ਮੈਂ ਨਹੀਂ ਸਿਲੈਕਟ ਹੋਇਆ, ਕਿਉਂਕਿ ਕੁਛ ਬੱਚੇ ਇੱਦਾਂ ਦੇ ਵੀ ਹੈ ਕਿ ਜਿਨ੍ਹਾਂ ਨੂੰ 95% ਗ੍ਰੇਸ ਮਾਰਕ ਆਏ ਵੀ ਉਹਨਾਂ ਦੇ 95% ਮੈਰਿਟ ਲਿਸਟ। ਦੱਸੋ ਕਿ ਬਜਟ ਦੇ ਵਿੱਚ ਇੱਕ ਨੌਜਵਾਨ ਹੋਣ ਦੇ ਨਾਤੇ ਤੁਸੀਂ ਕੀ ਉਮੀਦ ਕਰਦੇ ਹੋ ਕਿ ਜੇ ਸਰਕਾਰ ਕੁਛ ਕਰ ਸਕਦੀ ਹੋਈ ਬਜਟ ਦੇ ਵਿੱਚ ਤਾਂ ਨੌਜਵਾਨਾਂ ਲਈ ਕੀ ਕਰਨਾ ਚਾਹੀਦਾ? ਵੀਰ ਪਹਿਲੀ ਗੱਲ ਤਾਂ ਬਜਟ ਦੀ ਤਾਂ ਗੱਲ ਹੀ ਨਹੀਂ ਆ, ਨੌਕਰੀਆਂ ਤਾਂ ਦੇਣੀਆਂ ਚਾਹੀਦੀਆਂ ਵੀਰ। ਜਿਹੜੀ ਕੈਪਟਨ ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀਗਾ, ਨਾ ਅੱਜ ਨਾ ਕਈ ਬਾਹਰ ਵੀ ਜਾ ਰਹੇ, ਕਈ ਉਰੇ ਬੇਰੁਜ਼ਗਾਰ ਦੇ, ਨਾ ਤਾਂ ਉਹ ਆਪਣਾ ਨਾ ਨਸ਼ੇ 'ਤੇ ਲੱਗ ਰਹੇ ਕਈ ਜਿਹੜੇ ਬੇਰੁਜ਼ਗਾਰ ਹੈ, ਨਾ ਹੁਣ ਕਿੰਨੇ ਬਾਈ ਨੇ ਦੱਸਿਆ ਵੀ ਕਿੰਨੇ ਜਣੇ ਨਾ ਹਰੇਕ ਸਾਲ ਬਾਹਰ ਜਾ ਰਹੇ ਹਾਂ, ਨਾ ਉਰੇ ਫਿਰ ਕੌਣ ਰਹੂਗਾ? ਤੁਹਾਡਾ ਕੀ ਨਾਂ ਹੈ? ਕੁਸ਼ਨ ਪ੍ਰੀਤ ਜੀ। ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਕਿ ਕੈਪਟਨ ਸਾਹਿਬ ਨੇ ਕੁਛ ਕੰਮ ਕਰਿਆ ਹੈ, ਜਿਹੜਾ ਨਵਾਂ ਬਜਟ ਆ ਰਿਹਾ ਹੈ, ਇੱਕ ਨੌਜਵਾਨ ਹੋਣ ਦੇ ਨਾਤੇ ਤੁਸੀਂ ਕੀ ਉਮੀਦ ਕਰਦੇ ਹੋ ਸਰਕਾਰ? ਕੈਪਟਨ ਸਾਹਿਬ ਨੇ ਕੁਛ ਨਹੀਂ ਕਰਿਆ ਜੀ, ਕਰਜ਼ਾ ਮਾਫ਼, ਉਹ ਡਰਾਮੇਬਾਜ਼ੀ ਹੈ ਜੀ ਇਹਨਾਂ ਦੀ, ਕੁਛ ਨਹੀਂ ਕਰਿਆ ਇਹਨਾਂ ਨੇ। ਨੌਜਵਾਨ ਹੋਣ ਦੇ ਨਾਤੇ ਤੁਸੀਂ ਕੀ ਉਮੀਦ ਕਰਦੇ ਹੋ ਕਿ ਸਰਕਾਰ ਨੂੰ ਕਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ? ਉਹੀ ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ ਜੀ, ਸਰਕਾਰੀ ਨੌਕਰੀ, ਕੋਈ ਡਰਾਮੇਬਾਜ਼ੀ ਇਹਨਾਂ ਦੀ, ਕੁਛ ਨਹੀਂ ਕਰ ਰਹੇ। ਅੱਛਾ, ਇੱਕ ਦੱਸੋ ਪੰਜਾਬ ਦੇ ਵਿੱਚ ਇੱਕ ਬਿਜਲੀ ਦਾ ਬੜਾ ਰੌਲਾ ਹੈ, ਬਿਜਲੀ ਬੜੀ ਮਹਿੰਗੀ ਹੈ ਪੰਜਾਬ 'ਚ, ਜਿੰਨੇ ਵੀ ਗੁਆਂਢੀ ਸੂਬਿਆਂ ਉਹਦੇ ਨਾਲ ਸਭ ਤੋਂ ਵੱਧ ਮਹਿੰਗੀ ਪੰਜਾਬ ਦੇ ਵਿੱਚ ਬਿਜਲੀ ਹੈ। ਤੁਹਾਨੂੰ ਲੱਗਦਾ ਕਿ ਇਹ ਹੱਲ ਹੋਣੀ ਚਾਹੀਦੀ ਹੈ, ਲੋਕਾਂ 'ਤੇ ਬੋਝ ਘਟਣਾ ਚਾਹੀਦਾ? ਹਾਂ ਵੀਰ, ਉਹਦਾ ਹੱਲ ਹੋਣਾ ਹੀ ਚਾਹੀਦਾ ਯਾਰ, ਕਿਸਾਨ ਬੰਦਾ ਕਿੰਨਾ ਕੁ ਉਹ ਕਰ ਲਊਗਾ? ਕਿਸਾਨ ਬੰਦੇ ਦੇ ਬੋਝ ਆ ਬਿਜਲੀ ਦਾ, ਨਾ ਉਹਨਾਂ ਨੂੰ ਬਿਜਲੀ, ਨਾ ਜਿਨ੍ਹਾਂ ਦੀ ਜ਼ਿਆਦਾ ਖੇਤੀ ਹੈ ਆਪਣਾ ਉਹਨਾਂ ਨੂੰ 2-2 ਘੰਟੇ ਦਾ ਬਿਜਲੀ ਜਾਂਦੀ ਹੈ, ਸ਼ਹਿਰਾਂ 'ਚ 24-24 ਘੰਟੇ ਵੀ ਹੁੰਦੀ ਹੈ ਬਿਜਲੀ, ਨਾ ਕਿਸਾਨ ਬੰਦੇ ਨੂੰ 2 ਘੰਟੇ ਰਾਤ ਨੂੰ ਬਿਜਲੀ ਜਾਂਦੀ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਨਾ ਕਿਸਾਨਾਂ ਦਾ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਵੀ ਬਿਜਲੀ ਚਾਹੀਦੀ, ਉਹਨਾਂ ਨੇ ਵੀ ਆਪਣੀ ਫਸਲ ਪਾਲਣੀ ਹੁੰਦੀ ਆ। ਅਤੇ ਤੁਹਾਨੂੰ ਕੀ ਲੱਗਦਾ ਕਿ ਕਿਸਾਨੀ ਲਈ ਧਿਆਨ ਦੇਣਾ ਚਾਹੀਦਾ? ਕੈਪਟਨ ਸਾਹਿਬ ਨੇ ਪਿਛਲੀ ਵਾਰੀ ਵਾਅਦਾ ਕਰਿਆ ਸੀ ਕਿ ਸਾਰਾ ਕਰਜ਼ਾ ਮਾਫ਼ ਕਰ ਦਾਂਗੇ, 3,000 ਕਰੋੜ ਰੁਪਏ ਦਾ ਬਜਟ ਰੱਖਿਆ ਵੀ ਸੀ ਪਿਛਲੀ ਵਾਰੀ, ਪਰ ਜਿਹੜਾ ਕਰਜ਼ਾ ਹੈ ਉਹ ਬਹੁਤ ਵੱਡੇ ਪੱਧਰ 'ਤੇ ਫੈਲਿਆ ਹੋਇਆ, ਲੱਗਦਾ ਹੈ ਕਿ ਬਜਟ ਵਧਾਉਣ ਦੀ ਲੋੜ ਹੈ? ਹਾਂਜੀ, ਦੇਖੋ ਜੇ ਆਪਾਂ ਕੀ ਕਹਿ ਸਕਦੇ ਕਿ ਕਿਸਾਨ ਜਿਹੜਾ ਕਿਸਾਨ ਹੈ ਆਪਣੇ ਦੇਸ਼ ਦਾ ਅੰਨਦਾਤਾ ਹੈ, ਠੀਕ ਹੈ ਜੀ। ਮੈਂ ਕਹਿੰਦਾ ਵੀ ਜਿੰਨੀ ਪੰਜਾਬ 'ਚ ਖੇਤੀ ਹੁੰਦੀ ਹੈ ਸਾਰੇ ਮੀਨਸ ਪੂਰੇ ਓਵਰਆਲ ਦਾ ਵਰਲਡ ਆਪਣਾ ਝੋਨਾ ਜਾਂਦਾ ਹੈ, ਬਾਸਮਤੀ ਹੋ ਗਈ, ਕੋਈ ਵੀ ਲਾ ਲਓ, ਠੀਕ ਹੈ, ਜੇ ਸਾਡਾ ਅੰਨਦਾਤਾ ਹੀ ਨਹੀਂ ਸੇਫ ਹੈ, ਠੀਕ ਹੈ, ਉਹਦਾ ਕਰਜ਼ਾ ਹੀ ਨਹੀਂ ਮਾਫ਼ ਹੋ ਰਿਹਾ, ਤਾਂ ਫਿਰ ਆਪਾਂ ਕੀ ਬਾਕੀ ਲੋਕ ਕੀ ਉਮੀਦ ਕਰ ਸਕਦੇ ਨੇ, ਠੀਕ ਹੈ। ਕੁਛ ਇਹ ਹੈ ਕਿ ਮੈਂ ਇਹ ਵੀ ਚਾਹੁੰਦਾ ਵੀ ਮੋਦੀ ਸਰਕਾਰ ਵੀ ਕੁਛ ਕਰੇ, ਸੈਂਟਰ ਤੋਂ ਵੀ ਕੁਛ ਆਉਣਾ ਚਾਹੀਦਾ ਕਿ ਇਕੱਲਾ ਸਰਕਾਰ 'ਤੇ ਤੁਸੀਂ ਬੋਝ ਪਾ ਰਹੇ ਹੋ। ਮੈਨੂੰ ਨਹੀਂ ਇਹ ਲੱਗਦਾ ਕਿ ਸਿਰਫ ਇੱਕ ਗੌਰਮੈਂਟ ਦੇ ਹੱਥ 'ਚ ਨਹੀਂ ਹੁੰਦਾ ਹੈ, ਕਿ ਥੋੜ੍ਹਾ ਬਹੁਤਾ ਸੈਂਟਰ ਤੋਂ ਵੀ ਉਮੀਦ ਹੋਣੀ ਚਾਹੀਦੀ ਹੈ ਕਿ ਹਾਂ ਸਾਨੂੰ ਵੀ ਥੋੜ੍ਹਾ ਹੱਥ ਪੱਲਾ ਸਰਕਾਰ ਨੂੰ, ਮੋਦੀ ਸਰਕਾਰ ਨੂੰ ਵੀ ਫੜਾਉਣਾ ਚਾਹੀਦਾ। ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸਾਨੂੰ ਕੁਝ ਨੌਜਵਾਨ ਜੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬਜਟ ਤੋਂ ਬਹੁਤੀ ਉਮੀਦ ਤਾਂ ਨਹੀਂ ਹੈ ਪਰ ਕੁਝ ਉਮੀਦਾਂ ਜਿਹੜੀਆਂ ਨੇ, ਉਹਦੇ ਵਿੱਚ ਸਭ ਤੋਂ ਵੱਡੀ ਮੇਨ ਗੱਲ ਇਹੀ ਹੈ ਕਿ ਰੁਜ਼ਗਾਰ ਦੇ ਮੌਕੇ ਵੱਧ ਤੋਂ ਵੱਧ ਪੈਦਾ ਹੋਣੇ ਚਾਹੀਦੇ ਨੇ। ਵਜ੍ਹਾ ਇਸ ਦੀ ਇਹੀ ਹੈ ਕਿ ਰੁਜ਼ਗਾਰ ਬੇਲਿਆਂ ਦੀ ਬੇਸ਼ੱਕ ਸਰਕਾਰ ਦਾਅਵੇ ਕਰ ਰਹੀ ਸੀ ਪਰ ਉਹਦੇ ਵਿੱਚ ਉਸ ਪੱਧਰ ਦਾ ਰੁਜ਼ਗਾਰ ਨਹੀਂ ਮਿਲ ਰਿਹਾ। ਇਸ ਲਈ ਸਰਕਾਰ ਨੂੰ ਵੱਧ ਤੋਂ ਵੱਧ ਕੋਸ਼ਿਸ਼ਾਂ ਇਹ ਕਰਨੀਆਂ ਚਾਹੀਦੀਆਂ ਨੇ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਹੋਵੇ ਤਾਂ ਜੋ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਦੇ ਵਿੱਚ ਕਮੀ ਆਵੇ ਅਤੇ ਨੌਜਵਾਨ ਇੱਥੇ ਰਹਿ ਕੇ ਆਪਣੀ ਚੰਗੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਣ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ, ਪੰਜਾਬ ਬੋਲਦਾ ਲਗਾਤਾਰ ਜਾਰੀ ਰਹੇਗਾ।
ਬ੍ਰੇਕ ਤੋਂ ਬਾਅਦ ਪੰਜਾਬ ਬੋਲਦਾ ਜੀ ਤੁਹਾਡਾ ਸਵਾਗਤ ਹੈ ਜੀ। ਗੱਲ ਅਸੀਂ ਕਰ ਰਹੇ ਹਾਂ ਕਿਉਂਕਿ ਕੈਪਟਨ ਸਰਕਾਰ 25 ਤਰੀਕ ਨੂੰ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈ ਅਤੇ 3 ਸਾਲਾਂ ਦੇ ਵਿੱਚ ਕੈਪਟਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਕਿੰਨੇ ਕੁ ਵਾਅਦੇ ਉਹ ਪੂਰੇ ਹੋਏ ਨੇ ਅਤੇ ਨਵੇਂ ਬਜਟ ਤੋਂ ਪੰਜਾਬ ਦੇ ਲੋਕ ਸਰਕਾਰ ਤੋਂ ਕੀ ਕੁਝ ਉਮੀਦ ਕਰਦੇ ਨੇ ਉਸ ਬਾਰੇ ਅਸੀਂ ਗੱਲ ਕਰ ਰਹੇ ਹਾਂ। ਸਰ ਕੀ ਨਾਮ ਹੈ ਤੁਹਾਡਾ? ਮੇਰਾ ਜੀ ਗੁਰਪ੍ਰੀਤ ਸਿੰਘ ਬਾਗੜੀ। ਸਰ ਤੁਸੀਂ ਦੱਸੋ ਜੀ 3 ਸਾਲਾਂ ਦੇ ਵਿੱਚ ਕੈਪਟਨ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਕਿੰਨੇ ਕੁ ਵਾਅਦੇ ਪੂਰੇ ਕਰੇ ਹੈ? 25 ਤਰੀਕ ਨੂੰ ਬਜਟ ਪੇਸ਼ ਕਰਨ ਜਾ ਰਹੇ ਹੈ, ਕੀ ਤੁਸੀਂ ਉਮੀਦ ਕਰ ਰਹੇ ਹੋ? ਤੁਹਾਡੇ ਸਾਹਮਣੇ ਸਾਰੇ ਜਿਹੜੇ ਵਾਅਦੇ ਪੂਰੇ ਹੋਏ ਤੁਸੀਂ ਜ਼ਿਆਦਾ ਜਾਣਦੇ ਪ੍ਰੈਸ ਵਾਲੇ ਇਹੋ ਜੀ ਪ੍ਰੈਸ ਵਾਲੇ ਜ਼ਿਆਦਾ ਜਾਣਦੇ ਜੋ ਵਾਅਦੇ ਕੀਤੇ ਤੁਹਾਡੇ ਸਾਹਮਣੇ। ਘਰ ਘਰ ਰੁਜ਼ਗਾਰ ਕਹਿ ਰਹੇ ਸੀ, ਤੁਹਾਨੂੰ ਲੱਗਦਾ ਕਿ ਰੁਜ਼ਗਾਰ ਦਿੱਤਾ ਘਰ ਘਰ? ਜੇ ਰੁਜ਼ਗਾਰ ਹੋਏ ਤਾਂ ਬਾਹਰ ਕਿਉਂ ਜਾਣ ਬੱਚੇ? ਹਾਂਜੀ ਜੇ ਬੱਚਿਆਂ ਨੂੰ ਜੇ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਨਾ ਤਾਂ ਫਿਰ ਪੰਜਾਬ ਦੇ ਬੱਚੇ ਤਾਂ ਬਾਹਰ ਧੱਕੇ ਖਾ ਰਹੇ ਆ। ਇੱਥੇ ਸਾਰੇ ਯੂਪੀ ਬਿਹਾਰ ਦੇ ਲੋਕ ਡੋਮੀਨੇਟ ਕਰ ਰਹੇ ਹੈਗੇ ਆ। ਪੰਜਾਬ 'ਚ ਦੱਸੋ ਕਿਹੜਾ ਬੱਚਾ ਹੈਗਾ ਜਿਹੜੇ ਜਾਂ ਬਾਹਰ ਜਾ ਰਹੇ ਜਾਂ ਫਿਰ ਨਸ਼ਿਆਂ 'ਚ। ਸਰ ਤੁਸੀਂ ਕੀ ਕਹਿਣਾ ਚਾਹੋਗੇ? ਕੈਪਟਨ ਸਾਹਿਬ ਨੇ ਕਿੰਨੇ ਕੁ ਵਾਅਦੇ ਪੂਰੇ ਕਰੇ ਜੀ? ਬਜਟ ਤੋਂ ਕੋਈ ਉਮੀਦ ਕਰਦੇ ਹੋ ਜੀ? ਨਾ ਜੀ ਕੋਈ ਅੱਗੇ ਨੂੰ ਵੀ ਉਮੀਦ ਨਹੀਂ, ਪਿੱਛੇ ਵੀ ਉਮੀਦ ਨਹੀਂ ਸੀ। ਬਸ ਮੁੱਕ ਦੀ ਗੱਲ ਇਹ ਆ, ਨਾ ਕਿਸ਼ਤ ਦੇਵੇ ਨਾ ਲੈਣਾ ਨਹੀਂ ਦੇਣਾ ਨਹੀਂ, ਆਪਣੀਆਂ ਗੱਡੀਆਂ ਖਰੀਦੇ, ਆਪਣੇ ਬੰਗਲੇ ਲੈ ਰਹੇ ਹਾਂ, ਆਪਣੇ ਸਾਰਾ ਕੁਛ ਬਣਾ ਰਹੇ ਹਾਂ। ਅਤੇ ਜਿਹੜਾ ਕੈਪਟਨ ਸਾਹਿਬ ਵਾਰ ਵਾਰ ਬਿਜਲੀ ਦਾ ਵੀ ਰੇਟ ਦੀ ਗੱਲ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਬੜੀ ਮਹਿੰਗੀ ਹੈ, ਤੁਸੀਂ ਮੰਗ ਕਰਦੇ ਹੋ ਕਿ ਇਸ ਵਾਰੀ ਬਿਜਲੀ ਸਰਕਾਰ ਸਸਤੀ ਕਰੇ ਜੇ ਇਸ ਵਾਰੀ ਬਜਟ ਲੈ ਕੇ ਆ ਰਹੀ ਹੈ? ਇਹਦੇ ਜ਼ਰੂਰ ਕਰਨਾ ਚਾਹੀਦਾ ਜੀ, ਪਰ ਇਹਨਾਂ ਦੇ ਬਸ ਦੀ ਗੱਲ ਨਹੀਂ ਹੈ, ਸਮਝੌਤੇ ਕੈਂਸਲ ਕਰਨਗੇ ਤਾਂ ਹੀ ਕਰਨਗੇ ਜੀ। ਤੁਹਾਨੂੰ ਕੀ ਲੱਗਦਾ ਕਿ ਨਹੀਂ ਕਰਨਗੇ? ਦੋਨੋਂ ਬਾਦਲ ਅਤੇ ਕਾਂਗਰਸ ਮਿਲੀ ਵੀ ਹੈ ਜੀ, ਬਸ ਦੋਨੋਂ ਲੁੱਟ ਰਹੇ ਆ ਜੀ, ਇੱਕ ਉਹ ਆਜੂਗਾ ਕਦੇ ਉਹ ਆਜੂਗਾ ਕਦੇ ਉਹ ਆਜੂਗਾ। ਬਸ ਤੁਹਾਨੂੰ ਲੱਗਦਾ ਜੀ ਸਮਝੌਤੇ ਰੱਦ ਕਰ ਸਕਦੇ ਕੈਪਟਨ ਸਾਹਿਬ? ਰੱਦ ਕਿਉਂ ਨਹੀਂ ਕਰ ਰਹੇ ਹਾਂਜੀ? ਕੈਪਟਨ ਸਾਹਿਬ ਸਮਝੌਤੇ ਕਿਉਂ ਨਹੀਂ ਰੱਦ ਕਰ ਰਹੇ ਬਿਜਲੀ ਵਾਲੇ? ਇਹ ਤਾਂ ਕੈਪਟਨ ਸਾਹਿਬ ਦੱਸ ਸਕਦੇ ਬਾਰੇ ਕਿਉਂ ਨਹੀਂ ਕਰ ਰਹੇ? ਤੁਸੀਂ ਦੱਸੋ ਜੀ, ਤੁਸੀਂ ਤੁਹਾਨੂੰ ਕੋਈ ਹੈ ਉਮੀਦ ਜਿਹੜਾ ਬਜਟ ਆ ਰਿਹਾ ਨਵਾਂ ਪੰਜਾਬ ਦਾ? ਨਹੀਂ ਸਾਨੂੰ ਤਾਂ ਕੋਈ ਉਮੀਦ ਨਹੀਂ ਜੀ, ਇਹ ਜੋ 2017 'ਚ ਇਹਨਾਂ ਗੌਰਮੈਂਟ ਆਈ ਹੈ ਉਦੋਂ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਬੜਾ ਕੁਝ ਕਿਹਾ ਸੀ ਵੀ ਇਹ ਕਰਾਂਗੇ ਉਹ ਕਰਾਂਗੇ ਇਹ ਕਰਾਂਗੇ, ਅਤੇ ਅੱਜ ਤੱਕ ਦੇਖੋ ਨਾ ਤਾਂ ਗੌਰਮੈਂਟ ਨੇ ਪੜ੍ਹਾਈ ਨੂੰ ਸੈਟਿਸਫਾਈ ਕੀਤਾ, ਸਾਡੀਆਂ ਕਿਸ਼ਤਾਂ ਦੇਖੋ ਸਾਡਾ ਜਿਹੜਾ ਏਰੀਅਰ ਪੈਣ ਕੇ ਪਿਆ ਜੇ ਉਹ ਨਹੀਂ ਦਿੱਤਾ 22 ਮਹੀਨੇ ਦਾ, ਅਤੇ 18 ਦੀ ਕਿਸ਼ਤ ਪਈਆਂ 2, 19 ਦੀ ਕਿਸ਼ਤ ਪਈਆਂ, 20 ਚੜ੍ਹ ਗਿਆ ਹੈਂ, ਅਤੇ ਇਹੋ ਜਿਹੀ ਗੌਰਮੈਂਟ ਅਸੀਂ ਤਾਂ ਪਹਿਲਾਂ ਕਦੇ ਵੇਖੀ ਨਹੀਂ ਵੀ ਜਿਹੜਾ ਬਈ ਆਮ ਜਨਤਾ ਨੂੰ ਜਿਹੜਾ ਬੈਨੀਫਿਟ ਨਹੀਂ ਦੇ ਸਕਦੀ, ਸਹੂਲਤਾਂ ਨਹੀਂ ਦੇ ਸਕਦੀ, ਉਹ ਕਾਹਦੀ ਗੌਰਮੈਂਟ ਹੈ? ਅਸੀਂ ਤਾਂ ਕੋਈ ਵੀ ਉਮੀਦ ਨਹੀਂ ਕਰਦੇ ਵੀ ਕਿ ਸਾਨੂੰ ਇਹ ਗਰੀਬ ਬੰਦਿਆਂ ਨੂੰ ਦੇਣਗੇ ਕਿ ਨਹੀਂ ਦੇਣਗੇ ਕੁਛ। ਅੱਛਾ, ਜਿੱਥੇ ਇਹਨਾਂ ਸੋਨੀਆ ਗਾਂਧੀ ਨੂੰ ਬੁਲਾਇਆ ਸੀ ਕਾਂਗਰਸ ਦੇ ਬੰਦਿਆਂ ਨੂੰ, ਉੱਥੇ ਸੋਨੀਆ ਗਾਂਧੀ ਨੇ ਵੀ ਓਬਜੈਕਸ਼ਨ ਕੀਤਾ ਵੀ ਜੇ ਦਿੱਲੀ ਵਿੱਚ ਇੰਨੀ ਸਸਤੀ ਬਿਜਲੀ ਮਿਲ ਸਕਦੀ ਹੈ ਅਤੇ ਪੰਜਾਬ 'ਚ ਕਿਉਂ ਨਹੀਂ ਮਿਲ ਸਕਦੀ? ਅਤੇ ਅੱਜ ਦੀ ਅਖਬਾਰ 'ਚ ਵੀ ਕਿਰਨਵੀਰ ਸਿੰਘ ਸਿੱਧੂ ਸਾਹਿਬ ਨੇ, ਉਹ IAS ਅਫਸਰ ਨੇ, ਉਹਨਾਂ ਨੇ ਗੌਰਮੈਂਟ ਨੂੰ ਲਿਖਿਆ ਲੈਟਰ ਵੀ ਜੇ ਆਪਾਂ ਪਾਣੀ ਦੇ ਸਮਝੌਤੇ ਰੱਦ ਕਰ ਸਕਦੇ ਹਾਂ ਸਟੇਟ ਗੌਰਮੈਂਟ, ਅਤੇ ਇਹ ਕਿਹੜਾ ਮੁੱਦਾ? ਤੁਹਾਨੂੰ ਕੀ ਲੱਗਦਾ ਕਿ ਕਿਉਂ ਨਹੀਂ ਫਿਰ ਕੈਪਟਨ ਸਾਹਿਬ ਰੱਦ ਕਰ ਰਹੇ? ਨਹੀਂ ਇਹ ਤਾਂ ਕੈਪਟਨ ਸਾਹਿਬ ਵੀ ਦੱਸ ਸਕਦੇ ਜਾਂ ਗੌਰਮੈਂਟ ਦੱਸ ਸਕਦੀ ਹੈ, ਜੋ ਅਸੀਂ ਆਮ ਜਨਤਾ ਨਾ, ਅਸੀਂ ਆਮ ਜਨਤਾ ਆਮ ਜਨਤਾ ਵਾਰ ਵਾਰ ਕਹਿ ਰਹੇ ਕਿ ਪਿਛਲੀ ਅਕਾਲੀ BJP ਸਰਕਾਰ ਨੇ ਜਿਹੜੇ ਸਮਝੌਤੇ ਕਰੇ ਉਹਨਾਂ 'ਚ ਕਾਨੂੰਨੀ ਦਾਅ ਪੇਚ ਹੀ ਇੰਨੇ ਪਸਾਦਤੇ ਆ ਕਿ ਇਹ ਰੱਦ ਨਹੀਂ ਹੋ ਸਕਦੇ। ਕਿਉਂ ਨਹੀਂ ਹੋ ਸਕਦੇ ਰੱਦ? ਜੋ ਪਾਣੀ ਦੇ ਸਮਝੌਤੇ ਜਿਹੜਾ ਸੈਂਟਰ ਗੌਰਮੈਂਟ ਲਾਗੂ ਕਰਦੀ ਹੈ, ਸਟੇਟ ਗੌਰਮੈਂਟ ਨੂੰ ਹੱਕ ਹੈਗਾ ਅਸੈਂਬਲੀ 'ਚ ਜਿਹੜਾ ਮਰਜ਼ੀ ਬਿੱਲ ਪਾਸ ਕਰੇ ਉਹ ਰੱਦ ਹੋ ਸਕਦਾ। ਨਾਗਰਿਕਤਾ ਬਿੱਲ ਇਹਨੇ ਖਤਮ ਨਹੀਂ ਕਰਿਆ? ਨਾਗਰਿਕਤਾ ਬਿੱਲ ਵੀ ਤਾਂ ਖਤਮ ਕਰਿਆ, ਐਡੀ ਵੱਡੀ ਚੀਜ਼ ਇਹ ਨਹੀਂ ਕਰ ਸਕਦੇ ਉਹ ਖਤਮ? ਨਹੀਂ ਅੱਜ ਦੇ ਲੈਟਰ 'ਚ ਪੜ੍ਹੋ ਨਾ, ਅੱਜ ਦੇ ਲੈਟਰ ਵਿੱਚ ਮਿਸਟਰ ਕਰਨਵੀਰ ਸਿੰਘ IAS ਅਫਸਰ ਉਹਨੇ ਲਿਖਿਆ ਵੀ ਇਹ ਸਮਝੌਤੇ ਪਾਣੀ ਵਾਲੇ ਜੇ ਰੱਦ ਹੋ ਸਕਦੇ ਸਟੇਟ ਗੌਰਮੈਂਟ ਇਹ ਕਿਉਂ ਨਹੀਂ ਕਰ ਸਕਦੀ? ਰੁਜ਼ਗਾਰ ਨੂੰ ਲੈ ਕੇ ਤੁਹਾਨੂੰ ਕੀ ਹਾਲ ਲੱਗਦੀ ਹੈ? ਕੈਪਟਨ ਸਾਹਿਬ ਕਹਿੰਦੇ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਉਹਨਾਂ ਨੇ ਰੁਜ਼ਗਾਰ ਮੇਲੇ ਵੀ ਲਾਏ ਆ ਪੰਜਾਬ 'ਚ। ਉਹ ਤਾਂ ਇਹਨਾਂ ਭਾਈ ਸਾਹਿਬ ਨੇ ਕਿਹਾ ਵੀ ਤੁਸੀਂ ਜ਼ਿਆਦਾ ਜਾਣਦੇ ਹੋ, ਹੈ ਮੀਡੀਆ ਜ਼ਿਆਦਾ ਜਾਣਦਾ, ਕਿਹਨੂੰ ਰੁਜ਼ਗਾਰ ਦਿੱਤਾ ਗਿਆ? ਅੱਜ ਤਾਂ ਸਮਝ ਨਹੀਂ ਆ ਰਿਹਾ ਕਿਤੇ, ਨਾ ਇਹ ਦੇ ਸਕਦੇ ਨੇ ਇਹਨਾਂ ਫਿਗਰ ਵੀ ਬੜੀ ਮੋਟੀ ਦੇਈ ਵੀ ਆ, ਫਿਗਰ ਵੀ ਬਹੁਤ ਮੋਟੀ ਦੇਈ ਵੀ ਆ, ਪੋਸਟ ਆਉਂਦੇ ਲਾਏ ਬੜੇ ਬੜੇ ਪੋਸਟ ਲਾਏ ਕੰਪਨੀਆਂ ਦਿੰਦੀਆਂ, ਪੰਜਾਬ ਗੌਰਮੈਂਟ ਟੀਚਰ ਧੱਕੇ ਖਾ ਰਹੇ ਨੇ, ਠੀਕ ਹੈ ਨਾ, ਆਂਗਣਵਾੜੀਆਂ ਧੱਕੇ ਖਾ ਰਹੀਆਂ, ਦੂਜੇ ਲੋਕ ਧੱਕੇ ਖਾ ਰਹੇ ਨੇ। ਅੱਛਾ, ਜਿਹੜੀ ਗੌਰਮੈਂਟ ਇੱਕ ਕਿਸ਼ਤ ਨਹੀਂ ਦੇ ਸਕਦੀ ਅਤੇ ਉਹਨੇ ਰੁਜ਼ਗਾਰ ਕਿੱਥੋਂ ਦੇ ਸਕਦੀ? ਅਜੇ ਤੁਸੀਂ ਕੀ ਕੋਈ ਜੇ ਤੁਹਾਨੂੰ ਲੱਗਦਾ ਕਿ ਸਰਕਾਰ ਕੁਛ ਵੀ ਕਰ ਸਕਦੀ ਹੋਈ ਬਜਟ ਨਾਲ, ਥੋੜ੍ਹਾ ਬਹੁਤਾ ਵੀ ਕੋਈ ਲੋਕਾਂ ਨੂੰ ਮਾੜੀ ਮੋਟੀ ਰਾਹਤ ਦੇ ਸਕਦੀ ਹੈ ਤਾਂ ਕਿਹੜੀ ਚੀਜ਼ ਦੇਣੀ ਚਾਹੀਦੀ? ਬੱਚਿਆਂ ਨੂੰ ਰੁਜ਼ਗਾਰ ਦੇ, ਬਸ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ, ਬੱਚੇ ਬਾਹਰ ਨਹੀਂ ਦੌੜਨਗੇ, ਨਸ਼ੇ ਨਹੀਂ ਕਰਨਗੇ, ਬੱਚੇ ਦੁਖੀ ਹੋ ਗਏ ਜਿਹੜੇ ਕਰ ਰਹੇ ਇਹ ਤਾਂ ਸਭ ਤੋਂ ਬੜਾ ਕਾਰਨ ਇਹ ਹੈ ਬੇਰੁਜ਼ਗਾਰੀ। ਕਿਸਾਨਾਂ ਨੂੰ ਕੁਛ ਨਹੀਂ ਮਿਲਿਆ, ਦੇਖੋ ਕਿਸਾਨ ਵੀ ਅੱਜ ਕੱਲ੍ਹ ਖੁਦਕੁਸ਼ੀ ਕਰ ਰਹੇ ਨੇ, ਜੇ ਦੇਖੋ ਜੇ ਇਹਨਾਂ ਨੇ ਬਿਜਲੀ ਦੀ ਮਦਦ ਦੇਣੀ ਹੈ, ਸਬਸਿਡੀ ਦੇਣੀ ਹੈ ਤਾਂ ਗਰੀਬ ਬੰਦਿਆਂ ਨੂੰ ਦੇਣ, ਠੀਕ ਹੈ ਨਾ। ਜਿਹੜੇ ਰੱਜੇ ਪੁੱਜੇ ਨੇ ਉਹ ਸਾਰੇ ਤੁਹਾਨੂੰ ਪਤਾ ਵੀ ਕੋਈ MLA ਕੋਈ MP ਹੈ ਕੋਈ ਮਿਨਿਸਟਰ ਨੇ ਕੋਈ ਵੱਡੇ ਵੱਡੇ ਘਰਾਣੇ ਵਾਲੇ ਨੇ, ਉਹਨਾਂ ਬਿਜਲੀ 5 ਕਿੱਲੇ ਤੱਕ ਲਿਮਿਟ ਹੋਣੀ ਚਾਹੀਦੀ, ਜੇ ਕੋਈ 5 ਕਿੱਲੇ ਜਾਂ 10
ਦੇਖੋ ਇੱਕ ਮੈਂ ਹੋਰ ਪੁਆਇੰਟ ਕਹਿੰਦਾ, IAS ਅਫਸਰ ਨੂੰ ਤੁਹਾਨੂੰ ਵੀ ਅਖਬਾਰ 'ਚ ਪੜ੍ਹਿਆ ਹੋਣਾ ਵੀ ਇੱਕ ਸਹਾਇਕ ਰੱਖਣ ਵਾਸਤੇ ਸਿਸਟਮ ਰੱਖਣ ਵਾਸਤੇ 15,000 ਰੁਪਇਆ ਪਰ ਮਹੀਨਾ ਕੀ ਲੋੜ ਹੈ? ਜਿਹੜਾ ਇੰਨਾ ਵੱਡਾ ਅਫਸਰ ਹੈ ਜੇ ਉਹ ਘਰ 'ਚ 5 ਨੌਕਰ ਰੱਖ ਸਕਦਾ ਤਾਂ ਇਹ ਆਪਣੇ ਖਰਚਾ ਨਹੀਂ ਕਰ ਸਕਦਾ 15,000 ਰੁਪਇਆ? ਇਹੋ ਹੀ 15,000 ਗਰੀਬਾਂ ਨੂੰ ਦੇਣ? SC BC ਲੋਕੀ ਹੈਗੇ ਨੇ ਪਿੰਡਾਂ 'ਚ ਬੈਠੇ ਵਿਚਾਰੇ, ਹੈ ਸਫਾਈਆਂ ਵਾਲੇ ਬੈਠੇ ਸਫਾਈ ਕਰਦੇ ਪਏ ਨੇ, ਉਹਨਾਂ ਨੂੰ ਦੇਣ ਕੁਛ ਨਾ ਕੁਛ ਬੈਨੀਫਿਟ ਦੇਣ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਸ ਸਾਨੂੰ ਜੀ ਪੰਜਾਬ ਦੇ ਕੁਝ ਲੋਕ ਜੀ ਉਹਨਾਂ, ਤੁਸੀਂ ਕੀ ਕਹਿਣਾ ਚਾਹੋਗੇ ਸਰ? ਤੁਸੀਂ ਦੱਸੋ ਜੀ, ਸਰਕਾਰਾਂ ਨੇ ਸਰਕਾਰਾਂ ਕੁਛ ਕਰ ਰਹੀਆਂ ਨੇ ਅੱਜ ਕੱਲ੍ਹ ਦੇ ਟਾਈਮ 'ਚ ਲੋਕਾਂ ਲਈ, ਜਾਂ ਤੁਹਾਨੂੰ ਲੱਗਦਾ ਕਿ ਲਾਰੇ ਲਾਉਂਦੀਆਂ ਨੇ ਬਸ? ਦੇਖੋ ਜੀ, ਗੱਲ ਹੈ ਸਰਕਾਰਾਂ ਤਾਂ ਬਹੁਤ ਕੁਛ ਕਰਦੀਆਂ, ਮਗਰ ਇਹ ਜਿਹੜੇ ਲੀਡਰ ਲੋਕ ਹੈ ਇਹ ਕੁਛ ਜਿਹੜੇ ਖਿਲਾਫ਼ ਹੈ ਉਹਨਾਂ ਨੇ ਖਿਲਾਫ਼ ਹੀ ਬੋਲਣਾ, ਜਿਹੜੇ ਹੱਕ 'ਚ ਹੈ ਉਹਨਾਂ ਨੇ ਹੱਕ 'ਚ ਹੀ ਬੋਲਣਾ। ਪੰਜਾਬ ਦਾ ਹਾਲ ਦੱਸੋ ਸਾਨੂੰ, ਤੁਸੀਂ ਇੰਨੇ ਸਾਲਾਂ ਤੋਂ ਦੇਖ ਰਹੇ ਹੋ ਕੀ ਹਾਲ ਸਾਹਿਬ ਨੇ ਜੋ ਗੱਲ ਕਹੀ ਹੈ ਉਹ ਸਹੀ ਹੈ। ਇਸ ਪਲਾਟ ਦੇ ਮੁਤਲਕ ਅਸੀਂ ਜਾ ਥੱਕ ਗਏ, ਇਹਦੇ ਨਾਲ ਕਿ ਕੁਛ ਨਹੀਂ ਆ। ਦੇਖ ਲਓ ਕਲੇਰ ਜੀ ਨੇ ਅਤੇ ਵੀਰ ਸਿੰਘ ਜੀ ਨੇ ਰਲ ਕੇ ਸਾਰਾ ਇਹ ਪਲਾਟ ਦੇ ਬੂਟੇ ਬਾਟੇ ਲਾਏ, ਪਾਣੀ ਦਾ ਲਾਇਆ, ਸਰਕਾਰ ਨੇ ਕੁਛ ਨਹੀਂ ਕੀਤਾ, ਨਾ ਕਮੇਟੀ ਨੇ ਕੀਤਾ, ਨਾ ਫੂਲ ਰਾਜ ਨੇ ਕੀਤਾ। ਇੱਥੇ ਜਿੱਥੇ ਜਾਂਦੇ ਸੀਗੇ ਇੱਥੇ ਕਹਿੰਦੇ ਸੀ ਕਾਰ ਨਹੀਂ ਸੇਵਾ, ਆਹ ਸੇਵਾ ਦੇਖ ਲਓ, ਆ ਬੈਠੇ ਹਾਂ ਗਰਾਊਂਡ ਜਿੱਥੇ ਫੁੱਲ ਨਹੀਂ ਹੈ ਉੱਥੇ ਪਾਣੀ ਨਹੀਂ ਹੈ, ਉਹ ਗਰਾਊਂਡ ਨਹੀਂ ਹੈ। ਸ਼ੁਕਰੀਆ ਤੁਹਾਡਾ, ਸਾਡੇ ਨਾਲ ਗੱਲਬਾਤ ਕਰੀ ਹੈ ਜੀ। ਸੋ ਇਹ ਸਰ ਪੰਜਾਬ ਦੇ ਕੁਝ ਲੋਕ ਜੀ ਬਜਟ ਨੂੰ ਲੈ ਕੇ ਸਵਾਲ ਉਹਨੇ ਸਿੱਧੇ ਤੌਰ 'ਤੇ ਚੁੱਕਿਆ ਕਿ ਕੋਈ ਜ਼ਿਆਦਾ ਉਮੀਦਾਂ ਨਹੀਂ ਹੈਗੀਆਂ ਕੈਪਟਨ ਸਰਕਾਰ ਤੋਂ। ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਘਰ ਘਰ ਰੁਜ਼ਗਾਰ ਦੇਵਾਂਗੇ, ਕਿਸਾਨਾਂ ਦੀ ਕਰਜ਼ ਮਾਫੀ ਕਰਾਂਗੇ, ਬਹੁਤ ਸਾਰੇ ਵੱਡੇ ਵਾਅਦੇ ਸੀ। ਪਰ ਇਹ ਵਾਅਦੇ ਜਿਹੜੇ ਨੇ ਜਿਸ ਤਰੀਕੇ ਨਾਲ ਕੀਤੇ ਗਏ ਉਸ ਤਰੀਕੇ ਨਾਲ ਪੂਰੇ ਨਹੀਂ ਹੋ ਪਾ ਰਹੇ। ਸਰਕਾਰ ਦੇ ਵਿੱਚ ਆਪਣੇ ਜਿਹੜੇ ਮੰਤਰੀ ਨੇ ਉਹਨਾਂ ਦੇ ਘਰ ਭਰਨ ਦੇ ਲਈ ਉਹਨਾਂ ਨੇ ਮਹਿੰਗੀਆਂ ਗੱਡੀਆਂ ਖਰੀਦਣ ਲਈ ਪੈਸੇ ਹੈਗੇ ਨੇ, ਪਰ ਜੋ ਵਾਅਦੇ ਲੋਕਾਂ ਨਾਲ ਕੀਤੇ ਨੇ ਉਹ ਵਾਅਦੇ ਪੂਰੇ ਕਰਨ ਦੇ ਲਈ ਸਰਕਾਰ ਦਾ ਖਜ਼ਾਨਾ ਖਾਲੀ ਹੋ ਜਾਂਦਾ ਹੈ। ਅਤੇ ਫਿਲਹਾਲ ਅੱਜ ਦੇ ਪੰਜਾਬ ਬੋਲਦਾ ਚੈਨਾ ਹੀ, ਧੰਨਵਾਦ।